हाँ जी, सत्कारयोग संगत बैठी आ, आओ फतेह दी सांझ पाईए। वाहिगुरु जी का खालसा, वाहिगुरु जी की फतेह। आपां गल्लां बातां ही करनियां, मैं हमेशा इस गल नूं मनदा भी जदों अंदोलन निकलना, बदलाव आना, वो स्टेजां तों नहीं आना, वो इन्हां गल्लां बातां चों सत्थां चों निकलना। इस करके संवाद सिर जोड़ के बैठना ते गल्लां नूं समझना, मसलियां नूं समझना, हालातां नूं समझना, ये बड़ा जरूरी हुंदा। साडा एक मकसद इस मोर्चे का यह भी आ। इस करके इत्थे विचारां दे वखरेवें भी हो सकदे आ, कई बुलारे आउंदे आ, हो सकदा उहनां दी आपदी राजनीतिक समझ हुंदी आ, समाजिक समझ हुंदी आ। जरूरी नहीं सानू हर बुलारे नाल सहमति रखनी होवे या रखनी चाहीदी आ। कुछ आपां जिंदगी च विचरदे होए समाजिक तौर ते वर्तारियां तों असीं आप भी खुद सिख्या हुंदा, ग्रहण कीता हुंदा, उवें ही राजनीतिक समझ चों भी साडे कई धारनावां साडे अंदर बणियां हुंदियां। पर एक गल समझण दी बहुत जरूरत आ, जिहड़ी अटल सच्चाई आ या प्रमाणिक तत्थ उहनूं कह लो भी प्रत्यक्ष हकीकत आ। असीं उत्थों चलदे हां जिथों, ये अज की गल नहीं, हज़ारां सालां तो आई चलता आउंदा भी जबर ते जुल्म सरकार ने करना ही हुंदा, हुक्मरान धिर ने करना ही हुंदा, ते जबर ते जुल्म का विरोध भी कुदरती आ। जे असीं कहीए विरोध गुरु नानक साहब ने कीता सी, गुरु नानक साहब ने तां कीता भी कीता सी, उदों पहलां भी भगती मूवमेंट चली या समय समय तो जड़े रेवोल्यूशनरी होए आ, असीं रेवोल्यूशनस भी पढ़ लीए, चाहे अमेरिकन रेवोल्यूशन आ, रशियन रेवोल्यूशन आ, यूरोपियन रेवोल्यूशन आ, जदों कोई हुक्मरान धिर जबर ते जुल्म करेगी उहदा विरोध समाज च प्रगट होना ही होना, यह लाजमी आ, कुदरती आ। असीं भी करदे रहे आ, साडी आवाज़ 550 साल पहलां गुरु नानक साहब ने बुलंद कीती, जबर ते जुल्म दा विरोध कीता सिधांतक तौर ते ते आत्मक तौर ते नाल, क्योंकि उन्होंने एक गल प्रत्यक्ष रूप च साडे सामने रखी भी मनुख समाज दी मुढ़ली इकाई आ। समाज दी मुढ़ली इकाई नूं जे संबोधन करना तां उहदे मन नूं संबोधन करो। जे कोई हुक्मरान धिर बैठ के कानून बणाउंदी आ, नियम घड़दी आ, उह तां समाज नूं बहुत बड़े रूप च संबोधन कर रही है। मना नूं तां संबोधन ही नहीं किया जा रहा, किरदारां दी तां गल ही नहीं की जा रही, इखलाख की गल ही नहीं की जा रही। चलो आप अगे वधदे हां, जदों असी जबर ते जुल्म का विरोध करते हैं एक अंदोलन प्रगट हुंदा, अंदोलन असी भी उस अंदोलन का हिस्सा, अज अंदोलन प्रगट हुंदा, असी लड़ाई विड़दे हां, लड़ाई हथियारबंद भी हुंदी आ ते शांतमई भी हुंदी आ। हथियारबंद लड़ाई साडी खाड़कू सिंघां ने पंजाब तों या होर कई कौमां ने आपदे आपदे खित्तियां च लड़ी, वह भी असर पाउंदी आ, इह नहीं भी वह असर नहीं पाउंदी। इहदा उद्देश की आ, परपज की आ, आपां इह समझदे आ। उस तरह जो असी अज लड़ाई लड़ रहे हैं, सिर जोड़ के बैठे हैं, एक बिरतांत भी रच रहे हैं, आपदी आवाज़ भी बुलंद कर रहे हैं, यह भी असर पाउंदी आ। मकसद की हुंदा? मकसद हुंदा सरकारां लई कोई मजबूरी खड़ी करनी, राजसी मजबूरी खड़ी करनी, तां कि सरकार साडे नाल गलबात करन वास्ते राजी हो जाए, तैयार हो जाए। हथियारबंद लड़ाई का भी मकसद यह आ, ते इस लड़ाई का भी मकसद यही आ। किसानां दा संघर्ष आ, मजदूरां दा संघर्ष आ, असीं उहदा ही अज हिस्सा, उहदा पार्ट आ। साडा मकसद यही आ, जे रेलां रोकी जांदे आ, पंपां ते बैठे आ या टोल प्लाजिया ते बैठे हाँ, आपां शंभू मोर्चा लाया होया, मकसद यही आ, सरकार राजसी मजबूरी सरकार दी खड़ी कर दिए, लामबंदी एड्डी वड्डी कर दिए, सरकार साडे नाल गलबात करन वास्ते टेबल टॉक वास्ते राजी हो जाए। जदों टेबल टॉक हुंदा तां पोलिटिकल डिप्लोमैसी दी गल हुंदी आ। उत्थे हमेशा इहदा मतलब लड़ाई ने मुकना कित्थे आ के, लड़ाई ने मुकना टेबल ते आ,
पोलिटिकल डिप्लोमेसी के थ्रू टेबल पर मुकना, एक पासे साड़ी धिर बैठी होगी, एक पासे सरकार की धिर बैठी होगी, तो पोलिटिकल डिप्लोमेसी उस टेबल पर लड़ाई लड़ी जानी आ। उतों असी की लैके आना की नहीं लैके आना ये साढ़े आगुआ का हुक्मराना दे विच उत्थे भी यह जदोजहद ते लड़ाई हुंदी आ टेबल दे उत्ते। हुण समय समय तो असी ये देखते रहे हैं भी पोलिटिकल डिप्लोमेसी, असी संघर्ष लड़े, हथियारबंद लड़ाई भी लड़ी, अंदोलन भी खड़े किए, बरगाड़ी का भी सरबत खालसा उदू पहला बड़े अंदोलन आ, साढ़े इतिहास बड़े अंदोलन असी खड़े किए, मोर्चे लाए, पर जदों पोलिटिकल डिप्लोमेसी ते गल आउंदी आ असी हार जाने आ। ਇਹ ਗੱਲ ਕਦੇ ਅਸੀਂ ਸਮਝ ਹੀ ਨਹੀਂ ਸਕੇ ਕਿਉਂ ਹਾਰਦੇ ਹਾਂ। ਜਿਹੜੇ ਆਗੂ ਜਾਂ ਤਾਂ ਉਹਨਾਂ ਦੀਆਂ ਬਦਨੀਤੀਆਂ ਜਾਂ ਉਹਨਾਂ ਦੀਆਂ ਗਦਾਰੀਆਂ ਉਹ ਕੌਮ ਨੂੰ ਵੀ ਵੇਚ ਆਉਂਦੇ ਆ, ਪੰਜਾਬ ਨੂੰ ਵੀ ਵੇਚ ਆਉਂਦੇ ਆ। ਸਰਕਾਰ ਨੇ ਕੰਮ ਕੀ ਕਰਨਾ ਹੁੰਦਾ? ਸਰਕਾਰ ਨੇ ਸਾਡੇ ਆਗੂਆਂ ਦੀਆਂ ਕਮਜ਼ੋਰੀਆਂ ਲੱਭਣੀਆਂ ਹੁੰਦੀਆਂ, ਸਰਕਾਰ ਨੇ ਆਗੂਆਂ ਦੀ ਵੀ ਕਮਜ਼ੋਰੀਆਂ ਲੱਭਣੀਆਂ, ਅਤੇ ਚੱਲਦੇ ਅੰਦੋਲਨ 'ਚ ਸਰਕਾਰ ਨਾਲ ਹੋਰ ਖੇਡਾਂ ਖੇਡਦੀ ਆ, ਸਾਜ਼ਿਸ਼ ਰਚਦੀ ਆ। सरकार चलते अंदोलन च सानू वॉयलेंस वाल धकती आ, साढ़े च जिमें उदे इतने नौजवान बह गए सी, चलो जी सड़क आप जो चक दो धर लो तो आप सड़क पर बहने लो हूँ टप के दिखावे सही, यही तो चाहती आ सरकार। थोनू वॉयलेंस वाल धक के थोड़े ते होर जबर जुलम करे तो थोड़ू निशाने तो भटका देंगे। निशाना की आ साडा अज किसानी, निशाना मजदूर के लिए उन्हों का शोषण रोकना, असी लग के किस चीज़ पर जावे मान लो उन्होंने सिर पाट देंगे उदे, असी उन्होंने न्याय मंगण पर लग जाते। तो सरकार ने थोनू कमजोर करने वास्ते थोड़े आगुआ भी उन्होंने कमजोरिया के थ्रू फड़ लिया, तो अंदोलन कमजोर करके लोगों का निशाना भी भटकाता कि होर ही लाते। साढ़े नाल समय समय तो यही चलता आ रहा। उदू बाद बड़ी गलती असी की करते हैं, बहुत बड़ी गलती जिहड़ी अज मैं किसान यूनियन आ जां उहनां नाल बहिणा, इसे गल ते बहस हुंदी आ, इसे गल ते चर्चा हुंदी आ, इसे गल ते संवाद हुंदा, असी रियायतां लई लड़न लग जांदे आ, रियायतां लई लड़न लग जांदे आ। इहदी उदाहरण दिंदा मैं तुहानूं, कल रात ही असी गल कर रहे सी, एक लीबिया का बहुत वड्डा रेवोल्यूशनरी होया, बहुत जिवें साडे संत जरनैल सिंह भिंडर वाले सी उत्थे, उमर मुख्तियार बहुत वड्डा उत्थों दा रेवोल्यूशनरी सी, लीबिया की आजादी लई लड़दा सी, ते उत्थे कलोनी सी, बस्ती सी फ्रेंच लोकां दी, फ्रेंच सरकार दी। एक मोड़, एक किसे समय जाके मोड़ जां हालात इहो जिहे बणदे आ जदों लड़ रही धेरा उह वी लड़ाई लंबी लड़दी आ, ते उहनां नूं आए लगदा भी हुण कुछ ना कुछ लै डिगी है। सरकार भी इहो जिहे मौके ते आ जांदी आ भी हुण सरकार दी किते प्रायोरिटी होर हुंदी आ, उदों दूजा विश्व युद्ध लग गया, तो सरकार दा उदों मकसद ये भी विश्व युद्ध च आपदी पूरी फोर्स आपदी ताकत लाई जाए, तो अंदर जिहड़ी उन्हां बस्तियां दी लड़ाई आ उहनूं किवें ना किवें हैंडल किया जाए, तो सरकार ने उन्हां नूं टेबल ते बालिया। हुण लड़ रही धिर ने भी यह सोचिया भी गल जे टेबल तक जाती आ तां असीं पोलिटिकल डिप्लोमेसी दे थ्रू हो सकदा आपदे कुछ हक लै डिगीए। फ्रेंच गवर्नमेंट ने उस वेले उन्होंने कुछ रियायतां ये दित्तियां भी चलो असी सांझे तौर पर लीबिया चलाने, अद्धे क डिपार्टमेंट तुसी रख लो, अद्धे क असी रख लें, ते नाल ये कहता भी थोड़े जिन्ने बंदे आ वो तो जज्बे लई लड़ी जांदे आ, असी आपदी आर्मी च भर्ती कर लैने उन्होंने, नाल थोड़े रहण दा खाण दा पीण दा थोड़ी जिंदगी जिउण दे सारा मुहैया कराने आ जिहड़े इहदे साधन आ, रियायतां देतियां। पर करदी की आ हुक्मरान धिर, एक पासे सानूं रियायतां दिंदी आ, दूजे पासे उह सिस्टम एडा तकड़ा खड़ी करी जांदी रहिंदी आ भी उन्हां ने सानूं दबना तां हुंदा ही आ, साडे ते गलबात पाउणा हुंदा ही आ, असीं रियायतां लै के खुश हो जांदे आ, पर उह सिस्टम जिहड़ा एडा तकड़ा साडे खिलाफ उसारता, उन्हें एक दिन आके सानू फिर अटैक करना, साढ़े ते अटैक करके उस मौके ते अटैक करना भी सानू उदू बाद लड़न जोगे भी नहीं रहन देना। उमर मुख्तियार ने यह गल्लां सारियां उन्हां दा खंडन करके मना करता, कहिंदा तुसीं जे चाहुंदे हो भी असीं ऐशो आराम च पै जाइए,
ਅਸੀਂ ਆਪਦੇ ਜਿਹੜੇ ਜਜ਼ਬੇ ਵਾਲੇ ਬੰਦੇ ਆ ਤੁਹਾਨੂੰ ਦੇ ਦਈਏ ਅਤੇ ਤੁਸੀਂ ਆ ਵਿਸ਼ਵ ਯੁੱਧ ਲੜ ਕੇ ਵਾਪਸ ਆ ਕੇ ਸਾਡੇ 'ਤੇ ਫਿਰ ਉਹੀ ਗਲਬਾ ਪਾ ਲਓ, ਸਾਡੇ 'ਤੇ ਸਾਡੀ ਆਜ਼ਾਦੀ ਜਾਂ ਸਾਡੀ ਸੋਸ਼ਲ ਫਰੀਡਮ, ਪੋਲੀਟੀਕਲ ਫਰੀਡਮ ਜਾਂ ਸਾਡੀ ਸਿਆਸਤ ਨੂੰ ਨੱਪ ਲਓ, ਤਾਂ ਇਹ ਤਾਂ ਨਹੀਂ ਹੋਊਗਾ, ਅਸੀਂ ਤਾਂ ਲੜਾਂਗੇ। ਹੁਣ ਜਦੋਂ ਸਰਕਾਰ ਸਾਨੂੰ ਇਹ ਕਹਿ ਰਹੀ ਆ ਅੱਜ MSP ਲੈ ਲਓ, ਫਸਲਾਂ ਦਾ ਮੰਡੀਕਰਨ ਨਹੀਂ ਰੁਕੂਗਾ, ਸਾਨੂੰ ਤਾਂ ਰਿਆਇਤਾਂ ਦੇ ਰਹੇ ਆ, ਪਰ ਜੇ ਤਿੰਨੇ ਆਰਡੀਨੈਂਸ ਵਾਪਸ ਵੀ ਲੈ ਲੈਣ ਉਹ ਵੀ ਰਿਆਇਤ ਆ ਸਾਡੇ ਕੋਲ, ਅਸੀਂ ਖੜ੍ਹੇ ਕਿੱਥੇ ਹਾਂ। ਦੋ ਦਿਨ ਪਹਿਲਾਂ ਬਠਿੰਡੇ ਪੂਰੇ ਪਰਿਵਾਰ ਨੇ, ਕਿਸਾਨ ਦੇ ਪਰਿਵਾਰ ਨੇ ਖੁਦਕੁਸ਼ੀ ਕੀਤੀ ਆ। ਹਜੇ ਤਾਂ ਅਸੀਂ ਪੁਰਾਣੇ ਕਾਨੂੰਨਾਂ ਨਾਲ ਹੀ ਲੜੀ ਜਾਂਦੇ ਹਾਂ, ਨਵੇਂ ਕਾਨੂੰਨਾਂ ਦਾ ਤਾਂ ਸਾਡੇ ਤੱਕ ਕੋਈ ਗੱਲ ਹੀ ਨਹੀਂ ਆਈ, ਉਹਨਾਂ ਦਾ ਤਾਂ ਗਲਬਾ ਪਿਆ ਹੀ ਨਹੀਂ ਸਾਡੇ 'ਤੇ। ਸੋ ਇਹਦਾ ਮਤਲਬ ਪੁਰਾਣਾ ਜਿਹੜਾ ਸਿਸਟਮ ਸੀ, ਪੁਰਾਣੇ ਕਾਨੂੰਨ ਸੀ, ਉਹ ਵੀ ਬਾਹਲੇ ਸਿਖਾਵੇਂ ਨਹੀਂ ਆ ਸਾਡੇ ਲਈ। ਫਿਰ ਸਾਡੀ ਲੜਾਈ ਕੀ ਹੋਣੀ ਚਾਹੀਦੀ ਆ? ਸਾਡੀ ਲੜਾਈ ਸਾਡੀ ਹੱਕਾਂ ਦੀ ਹੋਣੀ ਚਾਹੀਦੀ ਆ, ਰਿਆਇਤਾਂ ਦੀ ਲੜਾਈ ਨਹੀਂ ਲੜ ਸਕਦੇ ਅਸੀਂ। ਰਿਆਇਤਾਂ ਦੀ ਲੜਾਈ ਲੜਾਂਗੇ ਤਾਂ ਅਸੀਂ ਪੰਜਾਬ ਨਾਲ, ਕੌਮ ਨਾਲ ਅਤੇ ਹਰ ਉਸ ਰੂਹ ਨਾਲ ਜਿਹੜੀ ਇਸ ਧਰਤੀ ਨਾਲ ਜੁੜੀ ਆ ਉਹਦੇ ਨਾਲ ਗਦਾਰੀ ਕਰਾਂਗੇ। ਹੁਣ ਅਗਲੀ ਗੱਲ ਸਮਝਣ ਦੀ ਬਹੁਤ ਜ਼ਰੂਰਤ ਆ, ਇਹ ਇਕੱਲੀ ਆਰਡੀਨੈਂਸਿਸ ਦੀ ਜਾਂ ਇਹ ਨਵੀਂ ਲੈਜਿਸਲੇਸ਼ਨ, ਨਵੇਂ ਕਾਨੂੰਨ ਬਣ ਰਹੇ ਆ ਜਾਂ ਆਰਥਿਕ ਲੜਾਈ ਨਹੀਂ ਆ, ਇਹ ਸਿਆਸੀ ਲੜਾਈ ਵੀ ਆ। ਕਿਵੇਂ ਆ ਸਿਆਸੀ ਲੜਾਈ? ਕਿਸੇ ਵੀ ਖਿੱਤੇ ਦੀ ਸਿਆਸਤ ਆ ਨਾ ਜਿਹੜੀ, ਅਸੀਂ ਕਹਿੰਦੇ ਹਾਂ ਪੰਜਾਬ ਦੇ ਹੋਣ ਦੀ ਲੜਾਈ ਆ, ਕਿਉਂ ਇਹ ਸਮਝਦੇ ਹਾਂ, ਕਿਸੇ ਵੀ ਖਿੱਤੇ ਦੀ ਸਿਆਸਤ ਆ ਉਹ ਧਰਤੀ ਨਾਲ ਜੁੜੀ ਹੁੰਦੀ ਆ, ਧਰਤੀ ਤੋਂ ਬਿਨਾਂ ਤੁਸੀਂ ਸਿਆਸਤ ਕਰ ਹੀ ਨਹੀਂ ਸਕਦੇ। ਸਰਕਾਰ ਨੇ ਤੁਹਾਡੇ ਤੋਂ ਤੁਹਾਡੀ ਧਰਤੀ ਖੋਣੀ ਆ, ਤੁਹਾਡਾ ਫਲਸਫਾ ਵੀ ਇਸੇ ਧਰਤੀ 'ਚ ਪਿਆ, ਤੁਹਾਡੀ ਸਿਆਸਤ ਵੀ ਇਸ ਧਰਤੀ 'ਚ ਪਈ ਆ। ਇਹਦਾ ਪ੍ਰਤੱਖ ਰੂਪ 'ਚ ਉਦਾਹਰਣ ਆ, ਜੇ ਗੁਰੂ ਨਾਨਕ ਸਾਹਿਬ ਨੇ ਕਿਰਤ ਕੀਤੀ ਅਸੀਂ ਕਿੱਥੋਂ ਜੁੜੇ ਹਾਂ, ਕਿਉਂ ਕਹਿੰਦੇ ਹਾਂ ਪੰਜਾਬ ਵੱਸਦਾ ਗੁਰੂਆਂ 'ਤੇ ਨਾ, ਇਸ ਕਰਕੇ ਉਹਨਾਂ ਨੇ ਵੀ ਕਿਰਤ ਕੀਤੀ ਤਾਂ ਖੇਤੀ ਕੀਤੀ। ਫਿਰ ਜੇ ਉਹਨਾਂ ਨੇ ਧਰਤੀ ਨੂੰ ਸੰਬੋਧਨ ਕੀਤਾ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਮਾਂ ਦਾ ਦਰਜਾ ਦਿੱਤਾ, ਸਾਡੇ ਤਾਂ ਰੂਹਾਂ 'ਚ ਪਈ ਆ ਸਾਡੀ ਧਰਤੀ। ਅਗਲੀ ਗੱਲ, ਅਗਲੀ ਉਦਾਹਰਨ ਨਵੀਂ ਅਤੇ ਹੁਣ ਸਾਡੇ ਸਾਹਮਣੇ ਆ, ਮੋਹਾਲੀ ਏਅਰਪੋਰਟ ਬਣਿਆ, ਏਅਰਪੋਰਟ ਲਈ ਜਦੋਂ ਜ਼ਮੀਨ ਅਕੁਆਇਰ ਹੋਈ ਅਤੇ ਕਿਸਾਨਾਂ ਨੂੰ ਅਕੁਆਇਰ ਕਰਕੇ ਕਈ ਕਿਸਾਨਾਂ ਦੀਆਂ ਸਾਰੀਆਂ ਜ਼ਮੀਨਾਂ ਉਹਦੇ 'ਚ ਆ ਗਈਆਂ, ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ, ਮੁਆਵਜ਼ਾ ਅਤੇ ਉਹਨਾਂ ਨੂੰ 2-2 ਕਰੋੜ ਰੁਪਈਆ ਇੱਕ ਇੱਕ ਏਕੜ ਦਾ ਜਾਂ ਹੋ ਸਕਦਾ ਇਦੋਂ ਵੀ ਜ਼ਿਆਦਾ ਮਿਲਿਆ ਹੋਵੇ। ਪਰ ਅੱਜ ਜਿਸ ਕਿਸਾਨ ਕੋਲ ਜ਼ਮੀਨ ਨਹੀਂ ਆ ਉਹ ਵੀ ਇਸ ਪ੍ਰੋਟੈਸਟ 'ਚ ਸਾਡੇ ਨਾਲ ਬੈਠਾ, ਇਹਦਾ ਜਵਾਬ ਕਿਉਂ ਆ? ਉਹਨਾਂ ਦੀਆਂ ਜ਼ਮੀਨਾਂ ਲੈ ਲਈਆਂ, ਉਹਨਾਂ ਨੂੰ ਵੀ ਨਹੀਂ ਪਤਾ ਕਿਉਂ ਬੈਠੇ ਆ, ਜੇ ਪੁੱਛੀਏ ਉਹਨਾਂ ਕੋਲ ਵੀ ਜਵਾਬ ਹੈ ਨਹੀਂ, ਕੌਨਸ਼ੀਅਸ ਮਾਈਂਡ ਕੋਲ ਜਵਾਬ ਹੈ ਨਹੀਂ, ਪਰ ਸਬਕੌਨਸ਼ੀਅਸ ਮਾਈਂਡ ਕੋਲ ਜਵਾਬ ਪਿਆ। ਸਬਕੌਨਸ਼ੀਅਸ ਮਾਈਂਡ ਇਹ ਕਹਿੰਦਾ ਵੀ ਮੇਰੇ ਤੋਂ ਮੇਰੀ ਆਜ਼ਾਦੀ, ਮੇਰੀ ਸਿਆਸਤ ਖੋਲ੍ਹੀ, ਮੇਰੀ ਪੋਲੀਟੀਕਲ ਅਤੇ ਸੋਸ਼ਲ ਫਰੀਡਮ ਖੋਲ੍ਹੀ, ਸਾਡੀ ਧਰਤੀ ਨਾਲ ਜੁੜੀ ਸੀ, ਇਸ ਕਰਕੇ ਇਸ ਐਜੀਟੇਸ਼ਨ ਦਾ ਹਿੱਸਾ। ਕਈ ਵਾਰੀ ਅਸੀਂ ਲੜਾਈ ਲੜਦੇ ਹਾਂ, ਜਜ਼ਬੇ ਨਾਲ ਲੜਦੇ ਹਾਂ, ਉਹ ਜਜ਼ਬਾ ਇੱਕ ਪ੍ਰਗਟ ਰੂਪ 'ਚ ਤਾਂ ਅਸੀਂ ਇਹ ਸਮਝ ਲੈਂਦੇ ਹਾਂ ਵੀ ਇਹ ਜਜ਼ਬਾ ਸਾਡੇ ਕੋਲ, ਪਰ ਜੇ ਅਸਲ ਜਵਾਬ ਤੁਹਾਡੇ ਤੋਂ ਲੈਣਾ ਹੋਵੇ, ਤੁਸੀਂ ਇੱਥੇ ਬੈਠੇ ਹੋ, ਆਪਾਂ ਪੰਜਾਬ ਦੀ ਸਰਹੱਦ 'ਤੇ ਬੈਠੇ ਹਾਂ, ਵੀ ਕਿਉਂ ਬੈਠੇ ਹੋ ਦੱਸੋ, ਤੁਹਾਡੇ ਕੋਲ ਵੀ ਕਈਆਂ ਕੋਲ ਜਵਾਬ ਨਹੀਂ ਹੋਣਾ, ਕਿਉਂ? ਤੁਹਾਡਾ ਕੌਨਸ਼ੀਅਸ ਮਾਈਂਡ ਲੈ ਕੇ ਆਇਆ ਇੱਥੇ ਤੁਹਾਨੂੰ, ਪਰ ਸਬਕੌਨਸ਼ੀਅਸ ਮਾਈਂਡ 'ਚ ਜਵਾਬ ਪਿਆ, ਤੁਸੀਂ ਉਸੇ ਸੋਵਰਨਿਟੀ, ਉਸੇ ਸਿਆਸਤ ਲਈ ਲੜ ਰਹੇ ਹੋ ਜਿਹੜੀ ਅਸੀਂ ਖੜ੍ਹੀ ਕਰਨੀ ਆ। ਜੇ ਅੱਜ ਪੰਜਾਬ ਆਪਦੀ ਸਿਆਸਤ ਨਹੀਂ ਖੜ੍ਹੀ ਕਰ ਸਕਿਆ, ਜਿੱਥੇ ਜੜ ਪਈ ਆ ਇਹਨਾਂ ਲੈਜਿਸਲੇਸ਼ਨਸ ਦੀ, ਜਿੱਥੇ ਜੜ ਪਈ ਆ ਇਹ ਕਾਨੂੰਨਾਂ ਦੀ, ਤਾਂ ਸਾਡਾ ਇਹ ਅੰਦੋਲਨ ਅਤੇ ਸਾਡਾ ਇਹ ਮੋਰਚਾ ਕਾਮਯਾਬ ਨਹੀਂ ਆ। ਗੱਲ ਸਮਝਣ ਦੀ ਜ਼ਰੂਰਤ ਆ, ਸਾਨੂੰ ਆਪਦੀ ਸਿਆਸਤ ਖੜ੍ਹੀ ਕਰਨੀ ਪੈਣੀ ਆ। ਕਿਉਂ ਖੜ੍ਹੀ ਕਰਨੀ ਪੈਣੀ ਆ? ਪੋਲੀਟੀਕਲ ਡਿਪਲੋਮੈਸੀ ਨੇ ਤਾਂ ਸਾਨੂੰ ਹਰਾਇਆ, ਅਸੀਂ ਅੰਦੋਲਨ ਪੈਦਾ ਕਰਦੇ ਹਾਂ, ਜਜ਼ਬਾ ਪੈਦਾ ਕਰਦੇ ਹਾਂ, ਫਿਰ ਵੀ ਕਰਦੇ ਰਹਾਂਗੇ, ਪਰ ਗਾਂਹ ਜਾ ਕੇ ਟੇਬਲ 'ਤੇ ਹਾਰ ਜਾਂਦੇ ਹਾਂ। ਕਿਉਂ ਹਾਰ ਜਾਂਦੇ ਹਾਂ? ਸਾਡੇ ਕੋਲ ਸਾਡੇ ਆਗੂ ਹੀ ਨਹੀਂ ਆ, ਜਿਹੜੇ ਹੈਗੇ ਉਹ ਗਦਾਰ ਆ। ਸੋ ਜੇ ਅਸੀਂ ਆਪਦੀ ਸਿਆਸਤ ਨਾ ਖੜ੍ਹੀ ਕਰ ਸਕੇ ਆਉਣ ਵਾਲੇ ਸਮੇਂ 'ਚ, ਤਾਂ ਪੰਜਾਬ ਨੇ ਲੜਾਈ ਫਿਰ ਵੀ ਨਹੀਂ ਜਿੱਤਣੀ। ਪੰਜਾਬ ਕੋਲ ਆਪਦੀ ਸਿਆਸਤ ਖੜ੍ਹੀ ਕਰਨ ਦਾ ਦਮ ਹੋਣਾ ਚਾਹੀਦਾ ਹੁਣ।
ਉਸੇ 'ਚ ਹੀ ਸਾਡੀ ਖੁਦਮੁਖਤਿਆਰੀ ਪਈ ਆ। ਕਿਵੇਂ ਖੁਦਮੁਖਤਿਆਰੀ ਪਈ ਆ? ਮੈਂ ਪੂਰੀ ਖਿੱਤੇ ਦੀ ਖੁਦਮੁਖਤਿਆਰੀ ਦੀ ਗੱਲ ਨਹੀਂ ਕਰਦਾ, ਇੱਕ ਸਿੰਪਲ ਜੀ ਉਦਾਹਰਣ ਦੀ ਆਪਾਂ ਇੱਥੇ ਚਰਚਾ ਕਰ ਲੈਂਦੇ ਹਾਂ। ਕਿਸਾਨੀ 'ਚ ਜਿਹੜੇ ਬੀਜ ਸਾਨੂੰ ਮਿਲਦੇ ਆ, ਉਹ ਕਿਸੇ ਕੰਪਨੀ ਸਾਨੂੰ ਵੇਚਦੀ ਆ, ਉਹਦਾ ਮੁੱਲ ਕੌਣ ਤੈਅ ਕਰਦਾ? ਕੰਪਨੀ ਵਾਲੇ। ਟਰੈਕਟਰ, ਤਵੀਆਂ, ਸੁਹਾਗੇ, ਮਸ਼ੀਨਾਂ ਬਿਜਾਈ ਵਾਸਤੇ, ਇਹ ਸਾਨੂੰ ਮਸ਼ੀਨਰੀ ਕੌਣ ਵੇਚਦਾ? ਕੰਪਨੀ ਵਾਲੇ। ਉਹਦਾ ਮੁੱਲ ਕੌਣ ਤੈਅ ਕਰਦੇ ਆ? ਕੰਪਨੀ ਵਾਲੇ। ਰੇਹਾਂ ਸਪਰੇਆਂ ਕੰਪਨੀਆਂ ਵੇਚਦੀਆਂ, ਉਹਦਾ ਮੁੱਲ ਕੌਣ ਤੈਅ ਕਰਦਾ? ਕੰਪਨੀਆਂ ਵਾਲੇ। ਬਿਜਲੀ ਪਾਣੀ ਸਰਕਾਰਾਂ ਦਿੰਦੀਆਂ, ਮੁੱਲ ਕੌਣ ਤੈਅ ਕਰਦਾ? ਸਰਕਾਰਾਂ, ਕੰਪਨੀਆਂ। ਇਸੇ ਤਰ੍ਹਾਂ ਅਸੀਂ ਲੇਬਰ, ਉਹ ਵੀ ਆਪਦਾ ਮੁੱਲ ਆਪ ਤੈਅ ਕਰਦੀਆਂ। ਅਸੀਂ ਅਨਾਜ ਪੈਦਾ ਕਰਦੇ ਹਾਂ, ਅਨਾਜ ਦਾ ਮੁੱਲ ਤੋਂ ਕੌਣ ਤੈਅ ਕਰਦਾ? ਸਰਕਾਰ। ਜਿਹਨੇ ਖਰੀਦਣਾ ਉਹ ਸਾਡਾ ਮੁੱਲ ਤੈਅ ਕਰ ਰਿਹਾ। ਕਿੱਥੇ ਆ ਖੁਦਮੁਖਤਿਆਰੀ ਸਾਡੀ? ਅਤੇ ਤੁਸੀਂ ਜੇ ਕਹੋ ਕਿਸਾਨਾਂ ਦਾ ਅਤੇ ਮਜ਼ਦੂਰਾਂ ਦਾ ਆ ਰਿਆਇਤਾਂ ਲੈ ਕੇ ਅਸੀਂ ਜ਼ਿੰਦਗੀ ਸੁਧਾਰ ਦਾਂਗੇ, ਸਾਡੇ ਕੋਲ ਤਾਂ ਖੁਦਮੁਖਤਿਆਰੀ ਹੈ ਹੀ ਨਹੀਂ। ਜਦੋਂ ਤੱਕ ਖੁਦਮੁਖਤਿਆਰੀ ਨਹੀਂ ਆ, ਉਦੋਂ ਤੱਕ ਜੇ ਤੁਸੀਂ ਕਹੋ ਕਿਸਾਨੀ ਦਾ ਭਲਾ ਹੋਜੂ, ਮਜ਼ਦੂਰਾਂ ਦਾ ਭਲਾ ਹੋਜੂ, ਨਹੀਂ ਹੋ ਸਕਦਾ। ਕਦੇ ਖਰੀਦਣ ਵਾਲੇ ਨੇ ਵੀ ਮੁੱਲ ਤੈਅ ਕੀਤਾ? ਇਹ ਤਾਂ ਵੇਚਣ ਵਾਲਾ ਕਰਦਾ ਹੁੰਦਾ। ਤੁਸੀਂ ਅਸੀਂ ਜਿਹੜਾ ਕੁਛ ਖਰੀਦਣਾ ਉਹਦਾ ਵੀ ਮੁੱਲ ਉਹ ਤੈਅ ਕਰਨ, ਜਿਹੜਾ ਉਹ ਅਸੀਂ ਵੇਚਣਾ ਉਹਦਾ ਵੀ ਮੁੱਲ ਉਹ ਤੈਅ ਕਰਨ, ਅਤੇ ਫਿਰ ਸਾਡਾ ਭਲਾ ਕਿੱਥੋਂ ਹੋਜੂ? ਅਸੀਂ ਤਾਂ ਖੁਦਕੁਸ਼ੀਆਂ ਹੀ ਕਰਨੀਆਂ ਨਾ ਫਿਰ। ਹੁਣ ਇਹ ਗੱਲ ਜੇ ਫਲਸਫਿਆਂ ਤੋਂ ਵੀ ਦੂਰ ਆ ਜਾਈਏ, ਜੇ ਅਸੀਂ ਖਿੱਤੇ ਦੀ ਖੁਦਮੁਖਤਿਆਰੀ ਤੋਂ ਵੀ ਦੂਰ ਆ ਜਾਈਏ, ਜਿਹਦੀ ਗੱਲ ਇੰਡੀਅਨ ਕੋਨਸਟੀਟਿਊਸ਼ਨ ਕਰਦੀ ਆ, ਫੈਡਰਲ ਸਟਰਕਚਰ ਦੀ ਗੱਲ ਇੰਡੀਅਨ ਕੋਨਸਟੀਟਿਊਸ਼ਨ ਕਰਦੀ ਆ, ਅਸੀਂ ਕੋਈ ਅਨਕੋਨਸਟੀਟਿਊਸ਼ਨਲ ਗੱਲ ਨਹੀਂ ਕਰ ਰਹੇ, ਪਰ ਮੈਂ ਸਿਰਫ ਕਿਸਾਨੀ ਤੱਕ ਵੀ ਸੀਮਤ ਰਹਾਂ, ਸਾਡੇ ਕੋਲ ਤੱਕ ਉੱਥੇ ਵੀ ਖੁਦਮੁਖਤਿਆਰੀ ਹੈ ਨਹੀਂ। ਅਤੇ ਸਾਡੀਆਂ ਕਿਸਾਨ ਯੂਨੀਅਨਾਂ ਨੂੰ ਲੜਨਾ ਨਹੀਂ ਚਾਹੀਦਾ, ਸਾਨੂੰ ਲੜਨਾ ਨਹੀਂ ਚਾਹੀਦਾ, ਸਾਨੂੰ ਸਿਰ ਜੋੜ ਕੇ ਨਹੀਂ ਬੈਠਣਾ ਚਾਹੀਦਾ। ਸਾਡਾ ਮਕਸਦ ਕੀ ਆ ਫਿਰ? ਸਾਡਾ ਮਕਸਦ ਹੀ ਖੁਦਮੁਖਤਿਆਰੀ ਆ। ਅਸੀਂ ਸੰਪੂਰਨ ਤੌਰ 'ਤੇ ਨਾ ਸਹੀ, ਅੰਸ਼ਕ ਤੌਰ 'ਤੇ ਤਾਂ ਲਈਏ, ਇੱਕ ਨੈਰੇਟਿਵ, ਇੱਕ ਬਿਰਤਾਂਤ ਤਾਂ ਖੜਾ ਕਰੀਏ। ਸਾਡੇ ਕੋਲ ਤਾਂ ਸਾਡੇ ਅਧਿਕਾਰ ਵੀ ਹੈ ਨਹੀਂ ਅੱਜ, ਫੰਡਾਮੈਂਟਲ ਰਾਈਟਸ, ਮਨੁੱਖੀ ਅਧਿਕਾਰ ਵੀ ਹੈ ਨਹੀਂ ਸਾਡੇ ਕੋਲ, ਫਿਰ ਕਿਹੜੀ ਇੰਡੀਅਨ ਕੋਨਸਟੀਟਿਊਸ਼ਨ ਦੀ ਗੱਲ ਕਰਦੇ ਹਾਂ? ਕਿਹੜੇ ਡੈਮੋਕਰੇਟਿਕ ਸਟਰਕਚਰ ਦੀ ਗੱਲ ਕਰਦੇ ਹਾਂ ਅਸੀਂ? ਸੋ ਇਸ ਕਰਕੇ ਲੱਤਾਂ ਖਿੱਚਣੀਆਂ ਬੜੀਆਂ ਸੌਖੀਆਂ ਹੁੰਦੀਆਂ, ਸਰਕਾਰਾਂ ਦਾ ਕੰਮ ਆਪਾਂ ਆਸਾਨ ਕਰ ਦਿੰਦੇ ਹਾਂ। ਤੌਮਤਾਂ ਲਾਉਣੀਆਂ ਬੜੀਆਂ ਸੌਖੀਆਂ, ਮਾਈਂਡ ਨੂੰ ਪ੍ਰੈਜਡਿਸ ਹੀ ਕਰਨਾ, ਉਹ ਮਾਈਂਡ ਹਿਊਮਨ ਸਾਈਕੋਲੋਜੀ ਆ, ਨੈਗੇਟਿਵ ਗੱਲ ਨੂੰ ਬੜਾ ਛੇਤੀ ਫੜਦੀ ਆ। ਪਰ ਜਦੋਂ ਸਿਰ ਜੋੜ ਕੇ ਬੈਠਾਂਗੇ, ਗੱਲ ਨੂੰ ਸਮਝਾਂਗੇ, ਜੜ੍ਹ ਕਿੱਥੇ ਪਈ ਆ, ਉਸ ਜੜ੍ਹ ਨੂੰ ਪੱਟਾਂਗੇ। ਅਸੀਂ ਤਾਂ ਹਾਲਾਤਾਂ ਨੂੰ ਮੁਖਾਤਮ ਹੁੰਦੇ ਹਾਂ, ਆਹ ਦੇਖੋ ਮਸਲਿਆਂ ਨੂੰ ਮੁਖਾਤਮ ਹੁੰਦੇ ਹਾਂ। ਕਿਵੇਂ? ਅੱਜ ਕਿਸਾਨੀ ਦਾ ਮਸਲਾ ਆ ਗਿਆ, ਅਸੀਂ ਬਹਿ ਗਏ। ਪਹਿਲਾਂ ਨਸ਼ਿਆਂ ਦਾ ਮਸਲਾ ਸੀ, ਉਹਦੇ 'ਤੇ ਬਹਿ ਗਏ। ਬੇਰੁਜ਼ਗਾਰੀ ਦਾ ਮਸਲਾ ਸੀ, ਉਹਦੇ 'ਤੇ ਬਹਿ ਗਏ। ਉਦੋਂ ਪਾਣੀਆਂ ਦਾ ਮਸਲਾ, ਉਹਦੇ 'ਤੇ ਬਹਿ ਗਏ। ਪਰ ਇਹ ਸਾਰੇ ਮਸਲੇ ਕਿਸੇ ਹਾਲਾਤ 'ਚੋਂ ਪੈਦਾ ਹੋਏ ਆ, ਕਿਸੇ ਖਲਾਅ 'ਚੋਂ ਤਾਂ ਪੈਦਾ ਹੋਏ ਨਹੀਂ। ਇੱਕ ਵਿਸ਼ੇਸ਼ ਤਰ੍ਹਾਂ ਦੇ ਹਾਲਾਤਾਂ ਨੇ ਇਹ ਮਸਲੇ ਦਿੱਤੇ ਆ, ਉਹ ਹਾਲਾਤਾਂ ਨੂੰ ਉੱਥੇ ਪਈ ਆ ਜੜ੍ਹ, ਉਹਨਾਂ ਹਾਲਾਤਾਂ ਨੂੰ ਮੁਖਾਤਮ ਹੋਈਏ, ਉਹਨਾਂ ਨੂੰ ਸੰਬੋਧਨ ਕਰੀਏ। ਜੇ ਮਸਲਿਆਂ ਦੀ ਗੱਲ ਕਰਦੇ ਰਹਾਂਗੇ, ਇਹਦਾ ਤਾਂ ਫਿਰ ਕਿਤੇ ਸਾਡੇ ਫੌਜ ਹੀ ਨਹੀਂ ਪੈਣਾ। ਸੋ ਗੱਲ ਜਦੋਂ ਮੈਂ ਕਿਹਾ ਅੰਦੋਲਨ, ਰੈਵੋਲਿਊਸ਼ਨ, ਅੱਜ ਸਿਰ ਜੋੜ ਕੇ ਬੈਠਾਂਗੇ, ਇਹਦੇ 'ਚੋਂ ਨਿਕਲਣਾ, ਸੰਘਰਸ਼, ਸੰਘਰਸ਼ 'ਚੋਂ ਕੱਢਣਾ ਕੀ ਆ? ਜੇ ਅਸੀਂ ਆਪਦੀ ਇੱਕ ਸਿਆਸੀ ਤੌਰ 'ਤੇ, ਜਦੋਂ ਮੈਂ ਕਹਿੰਦਾ ਜ਼ਰੂਰੀ ਨਹੀਂ ਹੈ ਲੋਕਾਂ ਨੇ ਦੇਣਾ ਹੁੰਦਾ, ਆਪਦੀ ਸਿਆਸਤ ਖੜੀ ਕਰੀਏ। ਸਿਆਸਤ ਕਿਵੇਂ ਖੜੀ ਆ ਅੱਜ? ਅੱਜ ਜਦੋਂ ਅਸੀਂ ਇਹ ਕਿਹਾ ਬੰਦ ਕਮਰਿਆਂ 'ਚ ਫੈਸਲੇ ਨਹੀਂ ਹੋਣਗੇ, ਇਹ ਮੋਰਚਾ ਤਾਂ ਤੁਹਾਡਾ ਮੋਰਚਾ, ਮੇਰਾ ਕੋਈ ਮੋਰਚਾ ਨਹੀਂ ਆ ਇਹ। ਤੁਸੀਂ ਇਹ ਦੇਖੋ, ਆ ਜੇ ਜਜ਼ਬਾ ਨਾ ਹੋਵੇ ਮੇਰਾ, ਇੱਥੇ ਖੜੇ ਰਹਿਣ ਦਾ ਕੀ ਫਾਇਦਾ? ਤੁਹਾਡਾ ਜਜ਼ਬਾ ਹੀ ਆ। ਅਸੀਂ ਇਹਦਾ ਮਤਲਬ ਇੱਕ ਏਕੇ ਦੀ ਬੁਲੰਦ ਜਿਹੜੀ ਆਵਾਜ਼ ਆ ਸਾਡੀ, ਉਹ ਖੜੀ ਕੀਤੀ ਵੀ ਬੰਦ ਕਮਰਿਆਂ 'ਚ ਨਹੀਂ ਹੋਣਗੇ। ਇਹਦਾ ਮਤਲਬ ਇਹ ਨਹੀਂ ਉਹ ਟੇਬਲ 'ਤੇ ਨਹੀਂ ਬੈਠਣਗੇ, ਅਸੀਂ ਕਿਹਾ ਬੈਠੋ, ਪਰ ਸਾਨੂੰ ਟ੍ਰਾਂਸਪੇਰੈਂਸੀ, ਇੱਕ ਪਾਰਦਰਸ਼ਤਾ ਰੱਖੋ, ਉੱਥੇ ਸਾਡੀ ਸਿਆਸਤ ਉੱਥੇ ਡਿੱਗ ਨਾ ਪਵੇ, ਕਿਉਂਕਿ ਗੱਲ ਤਾਂ ਪੋਲੀਟੀਕਲ ਡਿਪਲੋਮੈਸੀ ਨੇ ਕਰਨੀ ਆ, ਗੱਲ ਤਾਂ ਟੇਬਲ 'ਤੇ ਹੋਣੀ ਆ। ਜੇ ਤੁਸੀਂ ਉੱਥੇ ਹੀ ਸਾਰਾ ਕੁਛ ਇਕੱਠਾ ਕਰਕੇ ਸਰਕਾਰ ਦੀ ਮਜਬੂਰੀ ਖੜੀ ਕਰਕੇ ਅਸੀਂ ਤੁਹਾਨੂੰ ਟੇਬਲ 'ਤੇ ਬਾਤਾ, ਅਤੇ ਟੇਬਲ 'ਤੇ ਤੁਸੀਂ ਹਮੇਸ਼ਾ ਹੀ ਵੇਚਿਆ ਸਾਨੂੰ,
ਅਸੀਂ ਕਿਉਂ ਨਹੀਂ ਕਹਾਂਗੇ ਵੀ ਬੰਦ ਕਮਰਿਆਂ 'ਚ ਫੈਸਲੇ ਨਹੀਂ ਹੋਣੇ ਚਾਹੀਦੇ। ਠੀਕ ਆ, ਕਿਸਾਨ ਆਗੂਆਂ ਨੇ ਸੰਘਰਸ਼ ਲੜੇ ਆ, ਲੰਬੇ ਘੋਲ ਲੜੇ ਆ, ਸਤਿਕਾਰਯੋਗ ਆ, ਉਹਨਾਂ ਨੇ ਡਾਂਗਾਂ ਖਾਧੀਆਂ, ਗੋਲੀਆਂ ਖਾਧੀਆਂ, ਪਰ ਸਾਡਾ ਨਿਕਲਿਆ ਕੀ ਆ? ਸਾਡੇ ਕੋਲ ਤਾਂ 70-75 ਸਾਲਾਂ ਦਾ ਇਤਿਹਾਸ ਪਿਆ ਨਾ, ਉਹਨੂੰ ਦੇਖਾਂਗੇ ਕਿ ਤੁਹਾਡੀਆਂ ਡਾਂਗਾਂ ਸੋਟੀਆਂ ਅਤੇ ਗੋਲੀਆਂ ਨੂੰ ਦੇਖੀਏ? ਉਹਦੇ ਲਈ ਤੁਹਾਨੂੰ ਅਸੀਂ ਮਾਣ ਸਨਮਾਨ ਸਤਿਕਾਰ ਦੇਵਾਂਗੇ, ਪਰ ਜਦੋਂ ਕੌਮ ਦੀ ਗੱਲ ਆਉਂਦੀ ਆ ਉੱਥੇ ਕਲੈਕਟਿਵ ਲੀਡਰਸ਼ਿਪ ਦੀ ਗੱਲ ਆਉਣੀ ਚਾਹੀਦੀ ਆ, ਉੱਥੇ ਇੱਕ ਆਗੂ ਦੀ ਗੱਲ ਨਹੀਂ ਕਰ ਸਕਦੇ। ਅੱਜ ਮੇਰੀ ਗੱਲ ਕਰੋਗੇ ਫਿਰ ਖਤਾ ਖਾ ਜਾਂਗੇ। ਅਸੀਂ ਤਾਂ ਕਲੈਕਟਿਵ ਲੀਡਰਸ਼ਿਪ ਪੈਦਾ ਕਰਨੀ ਆ, ਇਕੱਲਾ ਮੈਂ ਕੁਛ ਵੀ ਨਹੀਂ, ਇਕੱਲੇ ਤੁਸੀਂ ਕੁਛ ਵੀ ਨਹੀਂ, ਕਲੈਕਟਿਵ ਲੀਡਰਸ਼ਿਪ। ਇੱਕ ਬੰਦਾ ਮੰਨ ਲਓ ਦਗਾ ਵੀ ਕਰ ਗਿਆ ਪਰ ਬਾਕੀ ਤਾਂ ਖੜ੍ਹੇ ਆ ਨਾ, ਬਾਕੀ ਤਾਂ ਉਸ ਇਖਲਾਕ 'ਤੇ ਪਹਿਰਾ ਦੇ ਰਹੇ ਆ ਨਾ, ਉਹਨਾਂ ਫਲਸਫਿਆਂ 'ਤੇ ਪਹਿਰਾ ਦੇ ਰਹੇ ਆ ਜਿਨ੍ਹਾਂ 'ਤੇ ਦੇਣਾ ਚਾਹੀਦਾ। ਸੋ ਮੇਰੀ ਬੇਨਤੀ ਇਹੀ ਆ ਵੀ ਸਾਨੂੰ ਹਜੇ, ਮੈਨੂੰ ਇਹ ਮੇਰਾ ਆਪਦੀ ਸਮਝ ਆ, ਮੈਂ ਗਲਤ ਵੀ ਹੋ ਸਕਦਾ, ਪਰ ਸੰਪੂਰਨ ਤੌਰ 'ਤੇ ਮਸਲਿਆਂ ਦੀ ਵੀ ਸਮਝ ਨਹੀਂ ਆ ਹਜੇ। ਅਸੀਂ ਲੱਤਾਂ ਖਿੱਚਦੇ ਹਾਂ ਇੱਕ ਦੂਜੇ ਦੀਆਂ ਜਾਂ ਗੱਲਾਂ ਕਰਨੇ ਆ, ਕੋਈ ਇੱਧਰ ਨੂੰ ਤੁਰਿਆ ਫਿਰਦਾ, ਕੋਈ ਉੱਧਰ ਨੂੰ ਤੁਰਿਆ ਫਿਰਦਾ, ਕੋਈ ਉੱਧਰ ਨੂੰ ਤੁਰਿਆ ਫਿਰਦਾ, ਹੋ ਸਕਦਾ ਮੇਰੇ ਵਰਗਾ ਇੱਧਰ ਨੂੰ ਤੁਰਿਆ ਫਿਰਦਾ ਹੋਵੇ, ਐਂ ਤਾਂ ਸਾਡਾ ਫੋਹ ਨਹੀਂ ਪੈਣਾ। ਸਾਨੂੰ ਸਿਰ ਜੋੜ ਕੇ ਬੈਠਣਾ ਵੀ ਪਊਗਾ, ਸੰਵਾਦ ਵੀ ਕਰਨਾ ਪਊਗਾ, ਵਿਚਾਰਾਂ ਦੇ ਵਖਰੇਵਿਆਂ ਨੂੰ ਵੀ ਥਾਂ ਦੇਣੀ ਪਊਗੀ, ਅਤੇ ਇੱਕ ਕੋਮਨ ਪਲੇਟਫਾਰਮ ਜਾਂ ਇੱਕ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਹੋਏ ਹੁੰਦੇ ਆ ਵੀ ਆਰ ਔਨ ਦਾ ਸੇਮ ਪੇਜ, ਕਿਤੇ ਨਾ ਕਿਤੇ ਆਉਣਾ ਪਊਗਾ। ਕਲੈਕਟਿਵ ਲੀਡਰਸ਼ਿਪ ਵੀ ਖੜ੍ਹੀ ਕਰਨੀ ਪਊਗੀ, ਸਾਡੀ ਸਿਆਸਤ ਵੀ ਖੜ੍ਹੀ ਕਰਨੀ ਪਊਗੀ, ਅਤੇ ਪੰਜਾਬ ਦੀ ਹੋਂਦ ਲਈ ਲੜਨਾ ਪੈਣਾ ਹੁਣ, ਨਹੀਂ ਤਾਂ ਕਬਰਾਂ 'ਚ ਧੱਕੀ ਜਾਂਦੇ ਆ ਉਹ, ਸਾਡੇ ਫਲਸਫੇ ਨੂੰ ਵੀ ਧੱਕ ਰਹੇ ਆ। ਜੇ ਸਾਡੇ ਤੋਂ ਸਾਡੀਆਂ ਜ਼ਮੀਨਾਂ ਲੈ ਗਏ, ਸਾਡਾ ਫਲਸਫਾ ਵੀ ਗਿਆ, ਸਾਡਾ ਸੱਭਿਆਚਾਰ ਵੀ ਗਿਆ, ਸਾਡੀ ਹੋਂਦ ਵੀ ਉੱਥੇ ਹੀ ਪਈ ਆ, ਮੁੜ ਕੇ ਸਭ ਕੁਝ ਖੁਰ ਜਾਣਾ। ਹੁਣ ਸਾਰੀਆਂ ਮਸਲਿਆਂ ਦਾ ਹੱਲ, ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕੋ ਟਾਈਮ ਵੀ ਨਹੀਂ ਹੋ ਸਕਦਾ, ਇਹ ਵੀ ਗੱਲ ਸਹੀ ਆ। ਸਾਨੂੰ ਪ੍ਰਾਇਰਟਾਈਜ਼ ਵੀ ਕਰਨਾ ਪੈਣਾ, ਪਰ ਪ੍ਰਾਇਰਟਾਈਜ਼ ਕਰਨ ਲਈ ਵੀ ਤਾਂ ਮਸਲਿਆਂ ਨੂੰ ਸਮਝਣਾ ਤਾਂ ਪੈਣਾ ਨਾ। ਕੌਮ ਨੇ, ਪੰਜਾਬੀਆਂ ਨੇ ਬੈਠ ਕੇ ਮਸਲੇ ਤਾਂ ਸਮਝਣੇ ਆ ਪਹਿਲਾਂ, ਫਿਰ ਨਜਿੱਠਣੇ ਆ ਵੀ ਕਿਹੜੀ ਕਿਹੜੀ ਪਹਿਲਾਂ ਨਜਿੱਠੀਏ, ਫਿਰ ਦੂਜਾ ਕਿਹਨੂੰ ਨਜਿੱਠੀਏ, ਫਿਰ ਤੀਜਾ ਕਿਹਨੂੰ ਨਜਿੱਠੀਏ। ਹਜੇ ਤੱਕ ਤਾਂ ਇੱਕ ਪਾਸੇ ਕੋਈ ਇੱਕ ਲੀਡਰ ਇੱਕ ਮਸਲੇ ਦੀ ਗੱਲ ਕਰਦਾ, ਦੂਜੇ ਪਾਸੇ ਦੂਜੇ ਵਾਲੀ ਗੱਲ ਕਰੀ ਜਾਂਦੇ ਆ, ਭਗਵੰਤ ਮਾਨ ਸਾਹਿਬ ਇੱਕ ਪਾਸੇ ਗੱਲ ਕਰ ਰਹੇ ਆ, ਖਹਿਰਾ ਸਾਹਿਬ ਇੱਕ ਪਾਸੇ ਕਰ ਰਹੇ ਆ, ਜਾਂ ਹੋਰ ਜਿਹੜੇ ਸਿੱਧੂ ਸਾਹਿਬ, ਨਵਜੋਤ ਸਿੰਘ ਸਿੱਧੂ ਇੱਕ ਪਾਸੇ ਕਰ ਰਹੇ ਆ। ਮੈਂ ਤਾਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਆਓ ਸਿਰ ਜੋੜ ਕੇ ਬੈਠੀਏ, ਜੇ ਅਸਲ ਪੰਜਾਬ ਦਾ ਦਰਦ ਰੱਖਦੇ ਹੋ ਫਿਰ ਕਿਹੜੀ ਹਉਮੈ ਕਿਹੜੀ ਮੈਂ, ਬੈਠੀਏ ਸਿਰ ਜੋੜ ਕੇ। ਸੋ ਇਸੇ ਕਰਕੇ ਕਲੈਕਟਿਵ ਲੀਡਰਸ਼ਿਪ ਪੈਦਾ ਕਰਨੀ ਪੈਣੀ ਆ। ਕਈ ਵਾਰੀ ਮੈਂ ਜਿੰਨਾ ਕੁ ਸਮਝਿਆ, ਮੇਰੀ ਸਮਝ ਵੀ ਹਜੇ ਪੂਰਨ ਸੰਪੂਰਨ ਨਹੀਂ ਹੋ ਸਕਦੀ, ਅੰਤਮ ਸੱਚ ਮੇਰੇ ਕੋਲ ਵੀ ਨਹੀਂ ਆ, ਪਰ ਜਿਹੜੇ ਸਾਡੇ ਖੁੰਡ ਆ ਇੱਥੋਂ ਦੇ ਪੰਜਾਬ ਦੇ ਜਾਂ ਕਿਤੋਂ ਦੇ ਵੀ, ਉਹਨਾਂ ਦੀ ਇੱਕ ਉਹ ਆਪਦੇ ਫਲਸਫਿਆਂ ਤੋਂ ਦੂਰ ਹੋ ਗਏ, ਕਿਤੋਂ ਹੋਰ ਫਲਸਫੇ ਲੈ ਕੇ ਉਹਨਾਂ 'ਤੇ ਪੜੇਥਣ ਲਾ ਕੇ ਅਤੇ ਉਹਨਾਂ ਦੀ ਗੱਲ ਕਰਦੇ ਆ, ਅਤੇ ਉਹਦੇ 'ਚ ਕੈਦ ਹੋ ਜਾਂਦੇ ਆ। ਇਹਦੀ ਜਿਹੜੀ ਪ੍ਰਤੱਖ ਉਦਾਹਰਣ ਹੈ ਕਰ ਲਓ ਵੀ ਜਿਵੇਂ ਕੌਮਨਿਜ਼ਮ ਹੋ ਗਿਆ, ਕੌਮਨਿਸਟ ਹੋ ਗਏ, ਇਹ ਸਾਡਾ ਫਲਸਫਾ ਥੋੜ੍ਹੀ ਆ, ਇਸ ਧਰਤੀ ਨੇ ਥੋੜ੍ਹੀ ਪੈਦਾ ਕੀਤਾ, ਇਸ ਧਰਤੀ ਦਾ ਫਲਸਫਾ ਤਾਂ ਗੁਰੂ ਨਾਨਕ ਸਾਹਿਬ ਤੋਂ ਪੈਦਾ ਹੋਇਆ, ਉਹਦੇ 'ਚ ਹੀ ਸਾਡੇ ਹਿੰਦੂ ਵੱਸਦੇ ਆ, ਉਹਦੇ 'ਚ ਹੀ ਸਾਡੇ ਮੁਸਲਮਾਨ ਵੱਸਦੇ ਆ, ਉਹਦੇ 'ਚ ਹੀ ਸਿੱਖ ਵੱਸਦੇ ਆ, ਉਹਦੇ 'ਚ ਹੀ ਹਰ ਭਾਈਚਾਰਾ ਵੱਸਦਾ। ਅਸੀਂ ਆਪਦੇ ਫਲਸਫਿਆਂ ਨੂੰ ਤਾਂ ਤਿਆਗੀ ਫਿਰਦੇ ਹਾਂ, ਹੋਰਾਂ ਦੇ ਫਲਸਫਿਆਂ ਨੂੰ ਲਿਆ ਕੇ ਇਸ ਧਰਤੀ 'ਤੇ ਅਸੀਂ ਉਹਦੀ ਲੜਾਈ ਲੜਨ ਲੱਗ ਜਾਂਦੇ ਹਾਂ, ਅਤੇ ਉਸੇ ਫਲਸਫਿਆਂ 'ਚ ਕੈਦ ਹੋ ਜਾਂਦੇ ਹਾਂ। ਫਿਰ ਅਸੀਂ ਗੱਲਾਂ ਕੀ ਕਰਦੇ ਹਾਂ ਵੀ ਸ਼ੰਭੂ ਮੋਰਚੇ ਤੋਂ ਤਾਂ ਯਾਰ ਪਤਾ ਹੀ ਨਹੀਂ ਲੱਗ ਰਿਹਾ ਗੱਲ ਕੀ ਹੋ ਰਹੀ ਆ, ਸ਼ੰਭੂ ਮੋਰਚੇ ਤੋਂ ਸਿਰਫ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਹੋ ਰਹੀ ਆ, ਇੱਥੋਂ ਦੁਨੀਆ ਦੇ ਹੋਰ ਕਿਸੇ ਫਲਸਫੇ ਦੀ ਗੱਲ ਨਹੀਂ ਕੀਤੀ ਜਾ ਸਕਦੀ, ਨਾ ਹੀ ਹੋਊਗੀ। ਸੋ ਅੱਜ ਇੰਨੀਆਂ ਕੁ ਗੱਲਾਂ, ਇਹ ਗੱਲਾਂ ਹੀ ਸੀ, ਇੰਨੀਆਂ ਕੁ ਗੱਲਾਂ ਆਪਾਂ ਕਰਨੀਆਂ ਸੀ, ਬਾਕੀ ਜਦੋਂ ਪੰਚਾਇਤ 'ਚ ਬੈਠਾਂਗੇ ਹੋਰ ਬੜੀ ਚਰਚਾ ਹੋਊਗੀ, ਬੜਾ ਕੁਛ ਸਿੱਖਣ ਨੂੰ ਮਿਲਦਾ ਅਤੇ ਬੜਾ ਕੁਛ ਸਿੱਖ ਕੇ ਸਾਡੀ ਸੇਧ ਕੀ ਹੋਣੀ ਚਾਹੀਦੀ ਆ, ਸਾਡੀ ਅੱਗੇ ਅਸੀਂ ਵਧਣਾ ਕਿੱਧਰ ਨੂੰ ਆ ਇਹ ਪਤਾ ਲੱਗਦਾ, ਇਹਦਾ ਪਰਪਜ਼ ਕੀ ਆ, ਪਰਪਜ਼ ਵੀ ਸਾਡੇ ਕੋਲ ਹੈਗਾ, ਜਾਣਾ ਕਿੱਥੇ ਆ ਇਹ ਵੀ ਹੈਗਾ,
पर हजे मैनू लगता असी हल वल ता ही तुरंगे। ये एक वड्डा सवाल खड़ा हो जाता हल की आ जदों सानू साढ़े हक ही नहीं पता उदों तक साड़ियां मंगा नहीं पता तो सानू हल कितों पता हो इन्ने काले दो दिन च सत्त दिन च कितों हल हो जूगा। एडा वड्डा सिस्टम एक साढ़े जिदी जिदे खिलाफ असी लड़ाई लड़ रहे हैं उहदा हल कितों हो जूगा जे कहीए हल दसो नहीं। हजे बथेरा कुछ समझना असी जदों साड़ी समझ च संपूर्ण तौर पर या कि जे एडा हल की ग असी कोई इलाही ज्ञान लैके थोड़ी बैठे हाँ वह तो साढ़े गुरु साहबाना को असी तो इन्हों समाजिक वर्तारिया तो सीखिया या गुरु साहबाना ने सानू फलसफे दते आ समाजिक वर्तारिया तो सीखिया होया जिहड़ा ज्ञान उहदी एक लिमिटेशन आ मनुखी बुद्धि चो पैदा होया ज्ञान आ उहो उहदी एक लिमिटेशन आ ते इन्नी छेती हल ते किवें पहुंचीए। सो ये बेबुनियाद क्वेश्चन हल भी मिलणगे जदों असीं सिर जोड़ के बैठांगे मसलियां नूं समझांगे हल निकले आउणगे निकले आउंदे हुंदे आ। मेरे वल्लों बहुत सारा प्यार ते सत्कार सत श्री अकाल वाहिगुरू जी का खालसा वाहिगुरू जी की फतेह।